गाइड बैठे ने, मेंटर बैठे है, उन्हां दी गाइडेंस से चल रहा है। और इहदे च बड़ी अच्छी मैं उपलब्धि कहूंगा, बहुत सिग्निफिकेंट, क्योंकि बहुत देर तो यह ताकत इस काम की ताकत होंगी कि पंजाब दे विच किसे तरीके ने गड़बड़ की जाए। सो मेनली इस मॉड्यूल नूं जिहड़े भी वैपन ने, जिहड़ी रिकवरी हुई है, वह 6 वैपन ने, उहदे च टर्किश पिस्टल ने, 0.30 बोर दे पिस्टल ने, तकरीबन 275 राउंडस ने, काफ़ी इनू सिग्निफिकेंट आप रिकवरी मानते हैं, बिकॉज इन्ना एम्यूनीशन बैकअप तो आप इमेजिन कर सकते हैं कि किन्ने अगे टारगेट इन्होंने होर मिलने वाले सीगे। उहदे च मेन जिहड़ी गल है कि सारी जिहड़ी कंसाइनमेंट्स ने यह पुश कीतियां गईयां थ्रू ड्रोन, जिहड़ा डेरा बाबा नानक एरिया हैगा गुरदासपुर ते पुलिस डिस्ट्रिक्ट बटाले दा, उहदे थ्रू यह पुश होईयां ने। और बड़ी मेटिकुलस ते सिग्निफिकेंट इनू ते टेक्निकली बड़ा साउंड तरीके ना डिवेलप की गई इन्फॉर्मेशन, और ये तां है कामयाबी मिली है। जिहड़े 3 मुलजम ने इन्हां नूं मेन ते नाल इहनां चौथा मुलजम जिहड़ा वो उत्थे फाजिलका वाले ने जिहड़ा उन्हूं गिरफ्तार किया है। ये जिहड़े मॉड्यूल है सारा, इन्हां नूं मेन टारगेट जिहड़ा हुण तक दी प्रिलिमिनरी पुछगिछ दे विचों आया, वो एक पंजाब दे वड्डे शहर दे विच एक थ्रेटन परसन सीगा, ते उन्हूं ये टारगेट कर रहे सीगे। और उत्थे जाके जो इन्हां दी पुछगिछ तो पता लग्गिया कि कुछ दिन रैकी भी कीती, उत्थे रह के भी आए, ते हुण उह सिर्फ लास्ट मिनट इन्हां दी जिहड़ी है वैपन्स दा आउणा ते प्लस सिग्नल इन्हां नूं बाहरों मिलना, ते इन्हां ने अपनी जिहड़े एस्केप वगैरह दे रस्ते उह देखे सी। इहदे च जिहड़े इंपॉर्टेंट गल इह है कि इहदे च जिहड़े बाकी BKI दे जिहड़े हैगे ने मेंटर जां इहनां दे जो मॉड्यूल ओपरेटर ने बाहर, उह च हरविंदर एलियस रिंदा है और हरप्रीत पाछियां दा इक काफ़ी सिग्निफिकेंटली फिगर होया केस दे विच, इह वी थाणा रमदास अमृतसर रूरल दा डिस्ट्रिक्ट दा रहिण वाला है। इस तों इलावा जिहड़ा निशान सिंह एक UK बेस्ड शख्स हैगा, वह भी इहदे च, वह भी डेरा बाबा नानक थाने का रहने वाला, वह भी फिगर होया। सो जिहड़ी इन्हां दा पिछोकड़ देखिए, जिहड़े जिवें फड़े गए ने, शकील अहमद है, एलियस गुजर, लवप्रीत है, सरूप है, एक निर्वैर सिंह भी इहदे च जिहड़ा फाजिलका पुलिस वालों फड़िया गया। ये सारयां दी बैकग्राउंड क्रिमिनल किसी ना किसी तरीके नाल रही है, चाहे वह प्रॉपर्टी केसेस ने, चाहे वह NDPS है, चाहे वह आर्म्स एक्ट है। सो बेसिक जिहड़ियां सारियां गल्लां जिहड़ियां हुंदियां जेलां दे विचों ही ये ग्रुपिंग हुंदी है, और एक एरिए दे होण करके, इन टच आउण करके, अगे तो अगे ये अपनी ग्रुपिंग करके। सो मैं इहनूं बड़ी वड्डी सिग्निफिकेंट एक अचीवमेंट मानदा मोहाली पुलिस की, और इस सारी टीम नूं मुबारकबाद भी दिंदा कि बहुत अच्छा ये ऑपरेशन किया है, और इन्ना वधिया मॉड्यूल बस्ट होया जिद नाल कि जिहड़ी साडे एरिया च तो अलावा पंजाब दे विच किते भी वारदात जिहड़ी है वह प्रिवेंट हुई है, और बड़े वड्डे लैवल ते, क्योंकि जदों टारगेट किलिंग हुंदी है सेंसिटिव हो जांदा है। सो मैं पुलिस साहब, ये जिहड़े 4 फड़े गए ने, ये कित्थों रह रहे सी, काफी दिन तो ये मोहाली एरिया च रह रहे सी, या फिर किस तरह ये पूरा इन्हां दी मोडस ऑपरेंडी किस तरह दी? देखो ये इन्फॉर्मेशन डिवेलप कीती गई, जिहड़ा शकील हैगा अहमद, ये खरड़ एरिए चों अरेस्ट होया सीगा 21 तरीक नूं, उस तों बाद ये सारा ऑपरेशन चलाया गया, और बाकियां दी गिरफ्तारी 27 नूं उन्हां दे एरिए दे विचों ही होई है, बॉर्डर एरिए चों जिथों दे ओह रहण वाले सी, अपने एरिए च ही उन्हां दी मूवमेंट सीगी। इस एरिए दी कोई इहो जी गल अजे सामने नहीं आई मोहाली नाल रिलेटेड, क्योंकि अजे बहुत प्रिलिमिनरी स्टेज है, जिवें जिवें साडी इन्वेस्टिगेशन चलेगी तुहाडे नाल शेयर कीती जाएगी। देखो इहो जी कोई नहीं सीगा पॉलिटिशियन जां इहो जी गल नहीं आई, बट थ्रेटन परसन जरूर सी एक वड्डे शहर दे विच, उह असीं तुहाडे नाल तां नहीं शेयर करदे बिकॉज अगले दी सिक्योरिटी नूं भी होर थ्रैट हो जांदा। सो उह एक चीज़ बड़ी सिग्निफिकेंट सी जिहदे नाल कि
ਕਿਸੇ ਤਰ੍ਹਾਂ ਦੀ ਵੀ ਜਿਹੜੀ ਹੈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਸੀਗੀ। ਪੁਲਿਸ ਸਾਹਿਬ ਜਿਹੜੇ ਫੜੇ ਗਏ ਨੇ ਜਿਹੜੇ ਵੈਪਨਸ ਰਿਕਵਰ ਕੀਤੇ ਇਹ ਕਿਸ ਤਰ੍ਹਾਂ ਆਏ, ਕਿੰਨੇ ਦਿਨ ਪਹਿਲਾਂ ਆਏ, ਕੌਣ ਕੌਣ ਇਹ ਕਿਸ ਤਰ੍ਹਾਂ ਮਤਲਬ ਇਹਨਾਂ ਦਾ ਜਿਹੜਾ ਹੈਗਾ ਮੀਡੀਏਟਰ ਕੌਣ ਸੀਗਾ? ਦੇਖੋ ਭਾਈ ਸਾਹਿਬ, ਉਹ ਹੁਣ ਸਾਰੀ ਅਸੀਂ ਜਿਹੜੀ ਇਹਦੀ ਰਿਪੋਰਟ ਹੋ ਕੇ ਕੰਸਰਨਡ ਏਜੰਸੀਜ਼ ਨੂੰ ਸਾਰਿਆਂ ਨਾਲ ਸ਼ੇਅਰ ਕਰਦੇ ਹੁੰਦੇ ਹਾਂ। ਉਹ ਪ੍ਰੋਪਰ SOP ਬਣਿਆ ਹੋਇਆ ਔਰ ਪ੍ਰੋਸੀਜਰ ਹੈ। ਹਾਂ, ਉਹ ਇਹਨਾਂ ਤੋਂ ਅਸੀਂ ਕਲੀਅਰ ਕਰ ਰਹੇ ਹਾਂ। ਦੇਖੋ ਪਤਾ ਕੀ ਹੁੰਦਾ ਹੈ, ਅਰਲੀ ਸਟੇਜ ਦੇ ਵਿੱਚ ਇਹ ਗੱਲ ਕਹਿਣੀ ਬੜੀ ਔਖੀ ਹੋ ਜਾਂਦੀ ਹੈ ਕਿਸੇ ਨੂੰ ਵੀ। ਸੋ ਆਪਾਂ ਕੋਈ ਐਵੇਂ ਕਹਿ ਦਈਏ, ਕੋਈ ਤਰੀਕ ਦੇ ਦਈਏ, ਮੁੜ ਕੇ ਉਹਦਾ ਫਰਕ ਰਹਿ ਜੇ? ਉਹ ਤਾਂ ਦੇਖੋ ਹਰ ਤਰੀਕੇ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟ ਹੈ ਉਹਨੂੰ ਅਸੀਂ ਯੂਜ਼ ਕਰਕੇ ਕੰਮ ਕਰ ਲਾਂ। ਸਰ, ਪਾਕਿਸਤਾਨ ਬੇਸਡ ਜਿੰਦਾ ਦੀ ਤੁਸੀਂ ਗੱਲ ਕੀਤੀ, ਇਹ ਸਾਰਾ ਮੋਡਿਊਲ ਜਿਹੜਾ ਹੈ ਉਹਨਾਂ ਦੇ ਲਿੰਕ 'ਚ ਇਹ ਸਾਹਮਣੇ ਆ ਰਿਹਾ ਜਿਹੜੇ ਵੀ ਵੈਪਨਸ ਆਏ ਡਰੋਨ ਦੇ ਥਰੂ ਜਾਂ ਜਿਹੜੀ ਵੀ ਹੈ? ਦੇਖੋ, ਉਹਨਾਂ ਦੇ ਵੀ ਅੱਗੇ ਬੰਦੇ ਰੱਖੇ ਹੁੰਦੇ ਆ ਆਪਣੇ ਆਪਣੇ। ਤੁਹਾਨੂੰ ਮੈਂ ਦੱਸਿਆ ਇਹਨਾਂ ਦੇ ਹੋਰ ਜਿਹੜੇ ਹੈਂਡਲਰ ਨੇ ਜਿਵੇਂ ਨਿਸ਼ਾਨ ਹੈ ਤੇ ਦੂਜਾ ਹਰਪ੍ਰੀਤ ਪਾਸ਼ੀਆ, ਉਹ ਸਾਰੇ ਬੰਦੇ ਲਿੰਕਡ ਉੱਥੇ ਹੀ ਨੇ ਔਰ ਉਹਨਾਂ ਨਾਲ ਹੀ ਕੋਆਰਡੀਨੇਟਡ ਜਿਹੜਾ ਇਹ ਆਪਰੇਸ਼ਨ ਕਰਦੇ ਆ ਫਾਰ ਇਨਫਿਲਟ੍ਰੇਸ਼ਨ। ਨਹੀਂ, ਅਜੇ ਪੁਰਾਣਾ ਕੋਈ ਮੁਕੱਦਮਾ ਨਹੀਂ। ਮੈਂ ਤੁਹਾਨੂੰ ਦੱਸਿਆ ਪ੍ਰੋਪਰਟੀ ਕੇਸਿਸ ਨੇ ਕੁਛ ਤੇ ਆਰਮਜ਼ ਐਕਟ ਤੇ NDPS ਦੇ ਨੇ। ਬਾਕੀ ਹੁਣ ਜਿਵੇਂ ਜਿਵੇਂ ਹੋਰ ਇਨਵੈਸਟੀਗੇਸ਼ਨ ਹੁੰਦੀ, ਕਈ ਵਾਰੀ ਮੁਲਜ਼ਮਾਂ ਨੇ ਆਪਣੀ ਬੇਲ ਤੇ ਆਉਣ ਤੋਂ ਬਾਅਦ ਵੀ ਕੋਈ ਕ੍ਰਾਈਮ ਕੀਤਾ ਹੁੰਦਾ ਜਿਹੜਾ ਕਿ ਔਨ ਰਿਕਾਰਡ ਆਇਆ ਨਹੀਂ ਹੁੰਦਾ, ਅਨਟ੍ਰੇਸ ਪਿਆ ਹੁੰਦਾ। ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਉਹ ਤੇ ਵੀ ਸਾਨੂੰ ਉਮੀਦ ਹੈ ਕਿ ਚੀਜ਼ਾਂ ਸਾਨੂੰ ਲੱਭਣਗੀਆਂ। ਦੇਖੋ ਪੈਸਾ, ਅੱਜ ਕੱਲ੍ਹ ਬਹੁਤ ਜ਼ਿਆਦਾ ਸਾਈਬਰ ਸਪੇਸ ਹੀ ਇੰਨੀ ਵਾਸਟ ਹੈਗੀ ਹੈ, ਉਹਦੇ 'ਚ ਕੰਟੈਕਟ ਬਣਨੇ, ਸੋਸ਼ਲ ਮੀਡੀਆ, ਹੋਰ ਕਈ ਐਪਸ ਨੇ, ਉਹ ਚੱਲਦਾ ਰਹਿੰਦਾ। ਨਹੀਂ ਨਹੀਂ, ਇੱਦਾਂ ਨਹੀਂ ਹੁੰਦਾ ਯਾਰ, ਇਹ ਪਿਕਅਪ ਕਰਦੇ ਟਾਰਗੇਟਸ। ਤੁਹਾਨੂੰ ਪੁਰਾਣਾ ਵੀ ਪਤਾ ਕਿ ਜਿਹੜੇ ਪੁਰਾਣੇ ਵੀ ਮੋਡਿਊਲ ਫੜੇ ਗਏ ਨੇ, ਜਿਹੜੇ ਬੰਦੇ ਪੋਟੈਂਸ਼ੀਅਲ ਤੁਹਾਡੇ ਨਾਲ ਸੋਚਦੇ ਆ ਵੀ ਸਾਡੇ ਮਦਦ ਕਰਨ ਵਾਸਤੇ ਸਾਹਮਣੇ ਆ ਸਕਦੇ ਨੇ, ਉਹਨਾਂ ਬੰਦਿਆਂ ਨੂੰ ਪਿਕਅਪ ਕੀਤਾ ਜਾਂਦਾ। ਦੈਨ ਉਹਨਾਂ ਨੂੰ ਹੋਰ ਉਹ ਇਸ ਤਰ੍ਹਾਂ ਦਾ ਕਰਦੇ ਨੇ, ਆਪਣੇ ਕਨਵਿੰਸ ਕਰਕੇ ਆਪਣੇ ਨਾਲ ਜੋੜਦੇ ਨੇ। ਸਰ, ਡਿਊਰਿੰਗ ਇਨਵੈਸਟੀਗੇਸ਼ਨ ਕੁਝ ਪਤਾ ਲੱਗਿਆ ਕਿ ਇਸ ਤੋਂ ਪਹਿਲਾਂ ਵੀ ਡਰੋਨ ਦੇ ਰਾਹੀਂ ਕੁਝ ਹੋਰ ਵੀ ਵੈਪਨਸ ਵਗੈਰਾ ਇੱਥੇ ਪਹੁੰਚੇ ਪੰਜਾਬ 'ਚ? ਕਿਉਂਕਿ ਲਗਾਤਾਰ ਇਸ ਤਰ੍ਹਾਂ ਦੀ ਚੀਜ਼ਾਂ ਪਹਿਲਾਂ ਵੀ ਬਸ਼ ਕੀਤੀ ਹੈ ਪੰਜਾਬ ਪੁਲਿਸ ਵੱਲੋਂ, ਤਾਂ ਇਹ ਕੁਝ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਕਿ ਇਹ ਜਿਹੜੇ ਵੀ ਹੈਗੇ ਇਹਨਾਂ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਵੈਪਨ ਜਿਹੜੇ? ਦੇਖੋ, ਇਹੀ ਮੈਂ ਤੁਹਾਨੂੰ ਕਹਿ ਰਿਹਾ, ਬਹੁਤ ਪ੍ਰਿਲਿਮਨਰੀ ਸਟੇਜ ਹੈ। ਕਈ ਵਾਰੀ ਜਿਹੜਾ ਅਕਿਊਜ਼ਡ ਹੈ ਆਪਣੀ ਪੂਰੀ ਗੱਲ ਦੱਸਣ ਤੋਂ ਪਹਿਲਾਂ ਵੀ ਝਿਜਕਦਾ, ਹੌਲੀ ਹੌਲੀ ਇਹਦਾ ਇਨਵੈਸਟੀਗੇਸ਼ਨ ਦੇ ਵਿੱਚ ਹੋਏਗਾ ਔਰ ਸਾਰੀਆਂ ਏਜੰਸੀਜ਼ ਨੂੰ ਨਾਲ ਲੈ ਕੇ, ਕਿਉਂਕਿ ਹੋਰ ਬਹੁਤ ਇਨਫੋਰਮੇਸ਼ਨ ਬਾਕੀ ਏਜੰਸੀਜ਼ ਕੋਲ ਵੀ ਹੁੰਦੀ ਹੈ, ਲੋਕਲ ਪੁਲਿਸ ਕੋਲ ਉੱਥੋਂ ਦੀ ਕੋਲ ਹੁੰਦੀ ਹੈ, ਉਹਦੇ ਨਾਲ ਅਸੀਂ ਕੋਲੈਬੋਰੇਟ ਕਰਕੇ ਬਿਲਕੁਲ ਇਹਨੂੰ ਫਾਈਨ ਟਿਊਨ ਕਰਾਂਗੇ। ਪ੍ਰੋਫਾਈਲ ਕੀ ਹੈ? 30 ਸਾਲ ਦੀ ਉਮਰ ਹੈ ਇਹਨਾਂ ਦੀ, ਬਾਈ ਪ੍ਰੋਫੈਸ਼ਨ ਕੀ ਕਰਦੇ ਸੀ ਔਰ ਇਹ ਇਕੱਠੇ ਕਿਸ ਤਰੀਕੇ ਨਾਲ ਹੋਏ? ਕਿਉਂਕਿ ਜ਼ਿਲ੍ਹੇ ਜ਼ਿਲ੍ਹਾ ਉਹਨਾਂ ਦਾ ਇੱਕ ਹੈ ਪਰ ਪਿੰਡ ਵੱਖਰੇ ਵੱਖਰੇ ਹੈ, ਨਜ਼ਦੀਕ ਹੀ ਹੈ ਪਿੰਡ ਕੁਛ ਦੀ ਦੂਰੀ ਦੇ ਉੱਤੇ, ਕਿਸ ਤਰ੍ਹਾਂ ਇਕੱਠੇ ਹੋਏ? ਯਾਰ ਦੇਖੋ, ਜ਼ਿਲ੍ਹਾ ਦੇ ਵਿੱਚ ਬੰਦੇ ਇੱਕ ਦੂਜੇ ਨੂੰ ਜਾਣਨ ਲੱਗ ਜਾਂਦੇ ਨੇ, ਸਾਰੇ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਆ ਔਰ ਜਦੋਂ ਮੈਂਟਰ ਹੈਂਡਲਰ ਬਾਹਰ ਇਕੱਠਾ ਹੋ ਜਾਂਦਾ ਨਾ, ਉਹ ਫਿਰ ਆਪ ਹੀ ਇਹ ਸਾਰੇ ਇਹਨਾਂ ਦਾ ਬੜਾ ਕੱਟ ਆਊਟਸ ਹੁੰਦੇ ਆ, ਤੁਹਾਨੂੰ ਪਹਿਲਾਂ ਵੀ ਪਤਾ ਹੀ ਆ ਸਾਰੇ ਕਿ ਕਿਸ ਤਰ੍ਹਾਂ ਕੱਟ ਆਊਟ ਰੱਖ ਕੇ ਹੀ ਹੈਂਡਲਰਸ ਇਹਨਾਂ ਨੂੰ ਆਪਰੇਟ ਕਰਦੇ ਆ ਜਾਂ ਮਿਲਾਉਂਦੇ ਆ, ਕਿੰਨਾ ਇੱਕ ਦੂਜੇ ਤੋਂ ਵੀ ਕਈ ਚੀਜ਼ਾਂ ਛੁਪਾਈਆਂ ਜਾਂਦੀਆਂ ਇਨੀਸ਼ੀਅਲ ਸਟੇਜ ਦੇ ਉੱਤੇ, ਇਹ ਸਾਰਾ ਉਹ ਜਿਹੜੀ ਕੜੀ ਹੈ ਉਹਨੂੰ ਅਸੀਂ ਅਨਵੀਲ ਕਰਾਂਗੇ। ਹੁਣ ਇੰਪੋਰਟਡ ਭੁੱਲਰ ਸਾਹਿਬ ਕਿੰਨੇ ਪੈਂਦੇ, ਸੌਰੀ ਜਿਹੜੇ ਵੈਪਨ ਆ ਇਹਨਾਂ ਚ ਇੰਪੋਰਟਡ ਕਿੰਨੇ ਹੈਗੇ? ਭਾਈ ਸਾਹਿਬ, 0.30 ਬੋਰ ਦਾ ਜਿਹੜਾ ਵੈਪਨ ਹੈ ਉਹ ਚਾਈਨੀਜ਼ ਮਾਊਜ਼ਰ ਆ, ਬੜਾ ਪੁਰਾਣਾ ਟੈਰਰਿਜ਼ਮ ਵੇਲੇ ਤੋਂ ਚੱਲਦਾ ਹੈ। ਪਰ ਜਿਹੜਾ ਟਰਕਿਸ਼ 9mm ਦਾ ਪਿਸਟਲ ਨੇ, ਇਹ ਵੀ ਸਾਰੇ ਪੁਸ਼ ਤਾਂ ਉਧਰੋਂ ਹੀ ਹੋਏ ਨੇ। ਤਾਂ 275 ਜਿਹੜੇ ਜ਼ਿੰਦਾ ਕਾਰਤੂਸ, ਬੜੀ ਵੱਡੀ ਕੁਆਂਟੀਟੀ ਮਿਲੀ ਜਾ ਸਕਦੀ ਹੈ? ਬਿਲਕੁਲ, ਮੈਂ ਤਾਂ ਤੁਹਾਨੂੰ ਸ਼ੇਅਰ ਕੀਤਾ ਕਿ ਦੈਟ ਮੀਨਸ ਇਹਨਾਂ ਨੂੰ ਇੱਕ ਟਾਰਗੇਟ ਤਾਂ ਜਿਹੜਾ ਹੁਣ ਆਇਆ ਸਾਡੀ ਯੂਨੀਵਰਸਿਟੀ, ਉਸ ਤੋਂ ਇਲਾਵਾ ਵੀ ਗੱਲ ਕਲੀਅਰ ਹੋਣੀ ਹੈ ਕਿ ਇਹਦਾ ਮਤਲਬ ਜਿਹੜਾ ਐਮੂਨੀਸ਼ਨ ਇਹਨਾਂ ਦਿੱਤਾ ਗਿਆ ਬੈਕਅਪ, ਤੇ ਹੋ ਸਕਦਾ ਹੋਰ ਵੀ ਟਾਰਗੇਟ ਦਿੱਤੇ ਜਾਂਦੇ ਤੇ ਹੋਰ ਵਾਰਦਾਤ ਹੁੰਦੀ। ਸਰ, ਕਹਿ ਸਕਦੇ ਕਿ ਹੋਰ ਵੱਡੇ ਖੁਲਾਸੇ ਹੋ ਸਕਦੇ? ਹਾਂਜੀ ਹਾਂਜੀ, ਬਿਲਕੁਲ। ਤੇ ਸਰ, ਡਿਊਰਿੰਗ ਇਨਵੈਸਟੀਗੇਸ਼ਨ ਪਤਾ ਲੱਗਿਆ ਹੋਵੇ ਕਿ ਜਿਹੜੇ 4 ਹੈ ਉਸ ਤੋਂ ਇਲਾਵਾ ਵੀ ਕੋਈ ਵੱਡਾ ਨੈਕਸਸ ਇਹਨਾਂ ਦਾ ਪੰਜਾਬ 'ਚ ਕੰਮ ਕਰ ਰਿਹਾ ਜਾਂ ਇਸ ਤਰ੍ਹਾਂ ਦੇ ਮੋਡਿਊਲ ਦੇ ਨਾਲ ਮਿਲਿਆ ਹੋਇਆ? ਨਹੀਂ, ਹੁਣ ਦੇਖੋ ਨਾ, ਇਹ 4 ਬੰਦੇ ਫੜੇ ਗਏ ਆ, ਹੈਂਡਲਰ ਕਲੀਅਰ ਹੋ ਗਏ, ਇੱਕ ਜਾਂ 2 ਬੰਦੇ ਸਾਨੂੰ ਇਨਵੈਸਟੀਗੇਸ਼ਨ 'ਚ ਪ੍ਰਿਲਿਮਨਰੀ ਤੌਰ 'ਤੇ ਪਤਾ ਲੱਗਿਆ ਹੋਰ ਅਟੈਚ ਸੀਗੇ ਇਹਨਾਂ ਨਾਲ, ਉਹ ਆਪਾਂ ਹਜੇ ਨਹੀਂ ਰਿਵੀਲ ਕਰ ਰਹੇ, ਉਹਨਾਂ ਨੂੰ ਆਪਾਂ ਅਰੈਸਟ ਕਰਾਂਗੇ ਔਰ ਦੇਖਾਂਗੇ ਕਿ ਉਹਨਾਂ ਦਾ ਕੀ ਰੋਲ ਹੈ। ਦੇਖੋ, ਸਾਰੀਆਂ ਚੀਜ਼ਾਂ ਹੁੰਦੀਆਂ, ਫਾਈਨੈਂਸ਼ੀਅਲ ਬੈਕਅਪ ਤਾਂ ਹੁੰਦਾ ਹੀ ਹੁੰਦਾ, ਉਹ ਅਜੇ ਅਸੀਂ ਇਸ ਸਟੇਜ ਦੇ ਉੱਤੇ ਉਹਨੂੰ ਮਤਲਬ ਤੁਹਾਡੇ ਨਾਲ ਰਿਵੀਲ ਸ਼ੇਅਰ ਨਹੀਂ ਕਰ ਸਕਦੇ, ਬਿਕੋਜ਼ ਉਹ ਗੱਲ ਫਿਰ ਕੜੀ ਟੁੱਟ ਜਾਂਦੀ ਹੈ। ਯਾਰ SSP ਸਾਹਿਬ ਦੀ ਸਾਰੀ ਟੀਮ ਦੀ ਗਿਣੀ ਜਾ ਸਕਦੀ ਹੈ ਔਰ SAS ਨਗਰ ਪੁਲਿਸ ਦੀ ਹੈ, ਸਾਡੇ ਮਾਨਯੋਗ CM ਸਾਹਿਬ ਵੱਲੋਂ ਇਹ ਹਮੇਸ਼ਾ ਹੀ
ਤੇ ਡੀਜੀ ਸਾਹਿਬ ਵੱਲੋਂ ਐਂਟੀ ਸੋਸ਼ਲ ਐਲੀਮੈਂਟਸ ਟੈਰਰਿਸਟ ਐਲੀਮੈਂਟਸ ਔਰ ਡਰੱਗਸ ਦੇ ਉੱਤੇ ਤੁਹਾਨੂੰ ਪਤਾ ਮੇਨ ਫੋਕਸ ਆ ਉਹਨਾਂ ਦਾ ਸਰ ਇਹਦੇ ਵਿੱਚ ਡੀਜੀਪੀ ਸਾਹਿਬ ਨੇ ਜਿੱਦਾਂ ਟਵੀਟ ਕੀਤਾ ਕਿ ਮੋਡਿਊਲ ਵਾਸ ਬੈਕ ਬਾਈ ਪਾਕ ਬੇਸਡ ਟੈਰਰਿਸਟ ਰਿੰਦਾ ਤਾਂ ਇਹਨਾਂ ਤੋਂ ਕੋਈ ਡਿਊਰਿੰਗ ਇਨਵੈਸਟੀਗੇਸ਼ਨ ਪਤਾ ਸੀ ਤਾਂ ਕੋਈ ਲਿੰਕ ਇਹਨਾਂ ਦਾ ਸਾਹਮਣੇ ਆ ਰਿਹਾ ਰਿੰਦਾ ਦੇ ਨਾਲ ਜਾਂ ਫਿਰ ਵਿੱਚ ਕੋਈ ਮੈਡੀਏਟਰਸ ਨੇ ਦੇਖੋ ਮੈਂ ਤੁਹਾਨੂੰ ਦੱਸਿਆ ਹੈਂਡਲਰ ਯੂਕੇ 'ਚ ਵੀ ਬੈਠਾ ਹੈ ਇੱਕ ਉਹ ਹਰਪ੍ਰੀਤ ਪਾਤਸ਼ਾਹ ਵੀ ਬਾਹਰ ਬੈਠਾ ਉਹ ਮਤਲਬ ਸਾਰੀ ਅਜੇ ਕੜੀ ਦੇਖਣ ਵਾਲੀ ਹੈ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਹਾਂਜੀ ਨਹੀਂ ਨਹੀਂ ਯਾਰ ਦੇਖੋ ਤੁਹਾਨੂੰ ਵੀ ਪਤਾ ਕੈਸੋ ਓਪਰੇਸ਼ਨ ਸਾਰੇ ਆਪਣੇ ਚੱਲਦੇ ਰਹਿੰਦੇ ਆ ਐਂਡ ਕੋਈ ਇਹੋ ਜਿਹਾ ਹੀਨੀਅਸ ਕ੍ਰਾਈਮ ਆਪਣਾ ਅਨਟ੍ਰੇਸ ਵੀ ਨਹੀਂ ਹੈ ਇੱਥੇ ਐਂਡ ਵੀ ਆਰ ਆਲ ਵੈਰੀ ਸੈਂਸਿਟਿਵ ਇਸ ਕੰਮ ਵਾਸਤੇ ਔਰ ਕੋਈ ਇਹੋ ਜਿਹੀ ਗੱਲ ਨਹੀਂ ਹੈ ਪੂਰੀ ਤਰ੍ਹਾਂ ਸਕਸ਼ਮ ਹੈ ਪੰਜਾਬ ਪੁਲਿਸ ਮੋਹਾਲੀ ਪੁਲਿਸ ਤੇ ਸਾਰੀਆਂ ਪੁਲਿਸ ਸਾਡੀਆਂ ਨੋ ਡਾਊਟ ਹੱਬ ਬਣਿਆ ਹੋਇਆ ਲੇਕਿਨ ਸੀਆਈਏ ਮੋਹਾਲੀ ਦਾ ਬੜਾ ਵਧੀਆ ਪਿਛਲੇ ਦਿਨਾਂ ਪੰਜਾਬ ਪੁਲਿਸ ਐਸਐਸ ਪੁਲਿਸ ਐਸਐਸ ਮੋਹਾਲੀ ਦਾ ਬੜਾ ਵਧੀਆ ਉਹਦੇ ਚ ਰਿਹਾ ਹੈ ਤਾਂ ਅਵਾਰਡ ਵਗੈਰਾ ਦਾ ਕੁਝ ਕਰੋ ਬਿਲਕੁਲ ਜੀ ਆਲ ਜਿਹਦੀ ਪ੍ਰਮੋਸ਼ਨ ਦੀ ਲੋੜ ਹੈ ਉਹ ਡੀਜੀ ਸਾਹਿਬ ਸਾਡੇ ਬਹੁਤ ਲਿਬਰਲ ਨੇ ਕੈਸ਼ ਅਵਾਰਡ ਦੇ ਵਿੱਚ ਵੀ ਤੇ ਪ੍ਰਮੋਸ਼ਨ ਵਾਲੇ ਜੀ ਉਹ ਅਸੀਂ ਐਸਐਸਪੀ ਸਾਹਿਬ ਦੀ ਰਿਕਮੈਂਡੇਸ਼ਨ ਤੇ ਡੈਫੀਨੇਟਲੀ ਟੇਕ ਅਪ ਕਰਕੇ ਕਰਵਾਵਾਂਗੇ ਸਰ ਪਿਛਲੇ ਦਿਨ ਪ੍ਰੋਗਰੈਸ ਉਹ ਜੀ ਆਲਮੋਸਟ ਸਾਰਾ ਮੋਡਿਊਲ ਜਿਹੜਾ ਸੀਗਾ ਅਸੀਂ ਫੜ ਲਿਆ ਸੀਗਾ ਤੇ ਉਹ ਫਰਦਰ ਇਨਵੈਸਟੀਗੇਸ਼ਨ ਸਾਡੇ ਐਵੀਡੈਂਸ਼ਰੀ ਕਲੈਕਸ਼ਨ ਵਾਲਾ ਜਿਹੜਾ ਪਾਰਟ ਆ ਉਹ ਚੱਲਦਾ ਪਿਆ ਇੱਕ ਸਵਾਲ ਹੋਰ ਹੈ ਭੁੱਲਰ ਸਾਹਿਬ ਜਿੱਦਾਂ ਫੈਸਟਿਵ ਸੀਜ਼ਨ ਚੱਲ ਰਿਹਾ ਹਾਲਾਂਕਿ ਪੰਜਾਬ ਪੁਲਿਸ ਆਲਰੇਡੀ ਰੈਡ ਅਲਰਟ 'ਤੇ ਹੈ ਲਗਾਤਾਰ ਇਹਦੇ 'ਚ ਨਾਕੇਬੰਦੀ ਕਾਸੋਸ ਚੱਲ ਰਿਹਾ ਉਹ ਕਿਹਦੇ ਵਾਸਤੇ ਕਿਸ ਤਰ੍ਹਾਂ ਦੀ ਹੋਰ ਅਰੇਂਜਮੈਂਟ ਕੀਤੇ ਗਏ ਕਿਉਂਕਿ ਆਪਣਾ ਏਰੀਆ ਐਸ ਐਸ ਨਗਰ ਬਹੁਤ ਸੈਂਸਿਟਿਵ ਹੈ ਟ੍ਰਾਈ ਸਿਟੀ ਦਾ ਪਾਰਟ ਹੈ ਹਰਿਆਣਾ ਹਿਮਾਚਲ ਚੰਡੀਗੜ੍ਹ ਪੂਰਾ ਬਾਰਡਰ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਔਰ ਇਸ ਤਰ੍ਹਾਂ ਦੀ ਜਿਹੜੀ ਵੱਡੀ ਕਾਮਯਾਬੀ ਆਬਵੀਅਸ ਦੇਖੋ ਗੱਲ ਇਹ ਹੈ ਕਿ ਜਦੋਂ ਪੁਲਿਸ ਅਲਰਟ ਹੁੰਦੀ ਹੈ ਤਾਂ ਹੀ ਸਕਸੈਸ ਆਉਂਦੀ ਹੈ ਔਰ ਇਹਦੇ 'ਚ ਪ੍ਰੀਵੈਂਟਿਵ ਮੈਜਰ ਬਹੁਤ ਲਾਰਜ ਸਕੇਲ ਦੇ ਉੱਤੇ ਪਲਾਨ ਕਰਕੇ ਔਰ ਚੱਲ ਰਹੇ ਨੇ ਕੁਛ ਸਪੈਸ਼ਲ ਓਪਰੇਸ਼ਨਸ ਵੀ ਚੱਲ ਰਹੇ ਨੇ ਜਿਹੜੇ ਕਿ ਪਬਲਿਕਲੀ ਸ਼ੇਅਰ ਨਹੀਂ ਕੀਤੇ ਜਾ ਸਕਦੇ ਇਸ ਤੋਂ ਇਲਾਵਾ ਜਿਹੜੀਆਂ ਵੀ ਛੁੱਪਣ ਵਾਲੇ ਟਿਕਾਣੇ ਆ ਕੋਈ ਹੋਟਲਸ ਵਗੈਰਾ ਉਹ ਸਾਰੇ ਅੰਡਰ ਸਰਵੇਲੈਂਸ ਨੇ ਔਰ ਜਿਹੜੇ ਬੰਦੇ ਸਾਡੇ ਸਸਪੈਕਟ ਨੇ ਬੇਲ 'ਤੇ ਆਏ ਹੋਏ ਨੇ ਕ੍ਰਿਮੀਨਲਸ ਉਹਨਾਂ ਦੇ ਉੱਤੇ ਵੀ ਲਗਾਤਾਰ ਸਪੈਸ਼ਲ ਅਸੀਂ ਕੇਅਰ ਕਰ ਰਹੇ ਹਾਂ ਔਰ ਓਵਰਆਲ ਵਿਜੀਬਿਲਿਟੀ ਡੋਮੀਨੇਸ਼ਨ ਹਾਈਵੇਜ਼ ਹੈ ਬਾਜ਼ਾਰ ਨੇ ਉਹਨਾਂ ਨੂੰ ਰੇਲਵੇ ਸਟੇਸ਼ਨ ਬੱਸ ਸਟੈਂਡ ਦੀ ਚੈਕਿੰਗ ਰੈਗੂਲਰਲੀ ਚੱਲ ਰਹੀ ਹੈ ਦੇਖੀਏ ਬਹੁਤ ਅੱਛੀ ਇੱਕ ਸਕਸੈਸ ਹੈ ਹਮਾਰੇ ਸੀ ਐਮ ਸਾਹਿਬ ਔਰ ਡੀ ਜੀ ਸਾਹਿਬ ਕੇ ਦਿਸ਼ਾ ਨਿਰਦੇਸ਼ ਪੇ ਡਾਕਟਰ ਸੰਦੀਪ ਗਰਗ ਜੋ ਹਮਾਰੇ ਐਸ ਐਸ ਪੀ ਹੈ ਮੋਹਾਲੀ ਕੇ ਔਰ ਇਨਕੀ ਸਾਰੀ ਟੀਮ ਇਹਨੇ ਬਹੁਤ ਅੱਛਾ ਇੱਕ ਟੈਰਿਸਟ ਮੋਡਿਊਲ ਜੋ ਬਸਟ ਕੀਆ ਹੈ ਜੋ ਬੱਬਰ ਖਾਲਸਾ ਇੰਟਰਨੈਸ਼ਨਲ ਕੇ ਸਾਥ ਉਸਕੀ ਤਾਰੇ ਜੁੜੀ ਹੋਈ ਹੈ ਅਕਰੋਸ ਦ ਬਾਰਡਰ ਔਰ ਉਸਕੇ ਇਲਾਵਾ ਇਨਕੇ ਕੁਛ ਹੈਂਡਲਰ ਜੋ ਬੈਠੇ ਹੈ ਯੂ ਕੇ ਮੇ ਔਰ ਕੰਟਰੀਜ਼ ਮੇ ਉਨਕੇ ਥਰੂ ਇਹ ਚਾਰ ਮੈਂਬਰ ਇਸਕੇ ਮੋਡਿਊਲ ਕੇ ਗ੍ਰਿਫਤਾਰ ਹੋਏ ਹੈ ਤੀਨ ਕੋ ਮੋਹਾਲੀ ਪੁਲਿਸ ਨੇ ਕੀਆ ਹੈ ਔਰ ਇੱਕ ਚੌਥੇ ਕੋ ਫਾਜ਼ਿਲਕਾ ਪੁਲਿਸ ਨੇ ਗ੍ਰਿਫਤਾਰ ਕੀਆ ਹੈ ਤੋ ਇਨਕੇ ਪੋਜੈਸ਼ਨ ਸੇ ਇਨਕੀ ਇਨਵੈਸਟੀਗੇਸ਼ਨ ਔਰ ਇਨਕੇ ਪੁੱਛਤਾਛ ਕੇ ਬਾਅਦ ਸਿਕਸ ਵੈਪਨਸ ਜੋ ਬੜੇ ਸਫਿਸਟੀਕੇਟਡ ਵੈਪਨਸ ਹੈ ਤੀਨ ਟਰਕੀ ਬੇਸਡ 9mm ਪਿਸਟਲ ਹੈ ਔਰ 0.30 ਬੋਰ ਕੇ ਮਾਊਜ਼ਰ ਹੈ ਤੀਨ ਔਰ ਅਬਾਊਟ 275 ਕਾਰਟ੍ਰਿਜਿਸ ਹੈ ਜੋ ਕਿ ਕਾਫੀ ਫੇਅਰਲੀ ਬੜੀ ਇੱਕ ਕੰਸਾਈਨਮੈਂਟ ਮਾਨੀ ਜਾਂਦੀ ਹੈ ਜੋ ਕਿ ਪੁਸ਼ ਕੀ ਗਈ ਹੈ ਥਰੂ ਦੀ ਇੰਡੋ ਪਾਕ ਬਾਰਡਰ ਔਰ ਡੇਰਾ ਬਾਬਾ ਨਾਨਕ ਸੈਕਟਰ ਮੇ ਉਸੀ ਕੋ ਆਗੇ ਹਮਨੇ ਜਬ ਡਿਵੈਲਪ ਕੀਆ ਇਨਕੀ ਗ੍ਰਿਫਤਾਰੀ ਕੇ ਬਾਅਦ ਜੋ ਪ੍ਰੀਲਿਮਨਰੀ ਤੌਰ ਪੇ ਹਮਾਰੇ ਸਾਹਮਣੇ ਆਈ ਹੈ ਬਾਤ ਕਿ ਇੱਕ ਟਾਰਗੇਟ ਕਿਲਿੰਗ ਕਾ ਇਨਕੋ ਟਾਰਗੇਟ ਦਿਆ ਗਿਆ ਥਾ ਪੰਜਾਬ ਕੇ ਬਹੁਤ ਬੜੇ ਸ਼ਹਿਰ ਮੇ ਇੱਕ ਥ੍ਰੈਟਨਡ ਪਰਸਨ ਕੋ ਇਹ ਉਸਕੀ ਰੈਕੀ ਵੀ ਇਹਨੂੰਨੇ ਕੀ ਔਰ ਅਭੀ ਉਸਕੀ ਤਾਕ ਮੇ ਥੇ ਕਿ ਕਬ ਇਨਕੋ ਮੌਕਾ ਮਿਲੇ ਕਿ ਉਸਕੇ ਪਾਸ ਟਾਰਗੇਟ ਕੇ ਪਾਸ ਸਿਕਿਉਰਿਟੀ ਵੀ ਹੈ ਤੋ ਕੈਸੇ ਇਹ ਸਟ੍ਰਾਈਕ ਕਰੇ ਤੋ ਉਸਸੇ ਇਹ ਸਾਰੀ ਇਨਕੀ ਜੋ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੋ ਵੀ ਹਮ ਕਰੇਂਗੇ ਔਰ ਇੱਕ ਦੋ ਲੋਕ ਜੋ ਲੌਜਿਸਟਿਕ ਵਾਲੇ ਔਰ ਬਚੇ ਹੋਏ ਹੈ ਜਿਨ੍ਹਾਂ ਨੇ ਸਪੋਰਟ ਦੀ ਵੋ ਵੀ ਸਾਰੇ ਹਮਾਰੇ ਨੋਟਿਸ ਮੇ ਆ ਗਏ ਹੈ ਡਿਊਰਿੰਗ ਦੀ ਇਨਵੈਸਟੀਗੇਸ਼ਨ ਔਰ ਮੇਰੀ ਉਮੀਦ ਹੈ ਕਿ ਜੈਸੇ ਜੈਸੇ ਇਨਵੈਸਟੀਗੇਸ਼ਨ ਹਮਾਰੀ ਬੜੇਗੀ ਕਾਫੀ ਸਾਰੀ ਚੀਜ਼ਾਂ ਹੋਤੀ ਹੈ ਜੋ ਅਨਵੀਲ ਹੋਤੀ ਜਾਏਗੀ ਔਰ ਜੋ ਸਾਰਾ ਇਹ ਮਤਲਬ ਓਪਰੇਸ਼ਨ ਹੈ ਇਹ ਅਭੀ ਹਮ ਕੰਟੀਨਿਊ ਕਰੇਂਗੇ ਔਰ ਆਪਣੇ ਸਿਸਟਰ ਏਜੰਸੀਜ਼ ਕੇ ਸਾਥ ਬਾਕੀ ਕੰਸਰਨ ਯੂਨਿਟਸ ਕੇ ਸਾਥ ਸ਼ੇਅਰ ਕਰਕੇ ਇਸਕੋ ਟੋਟਲ ਰੈਡੀਕੇਟ ਕਰੇਂਗੇ ਮੋਡਿਊਲ ਕੋ।
हाँ जी, इनके ऊपर पुराना बैकग्राउंड है, कुछ प्रॉपर्टी केसेस हैं, कुछ एनडीपीएस के, कुछ आर्म्स एक्ट के हैं। थैंक यू जी।